सुबह से ना कोई आलू बिका है ना कोई कांदा आधा। हेलो एवरीवन, होर की हाल चाल जी? सारा का उम्मीद करता सारे वधिया होंगे। तो अज असी चले ट्रिप ते, जिवें तुसीं देख रहे हो पूरी तैयारी है अपनी। तो अज किसी ने लेट नहीं कराया है ना? अज मैं थोड़ा जा लेट करा दिया, बट एनीवेज आप चले रोड ट्रिप ते। सो अज हैगा ये संडे, तो आप दो दिन के रोड ट्रिप ते चले, सो कल वापसी है। तो कितने कितने जाना की कुछ करना वो थानू आने वाले है ना ब्लॉग दसूंगे। तो होपफुली बहुत वधिया हाँ ट्रिप रहूँगा। तो काफ़ी टाइम बाद चले, स्पैशली इंडिया आने तो बाद असी कोई लॉन्ग ट्रिप किया नहीं, सो इसलिए मैं प्लैन किया राइट ना। तो अज मेरी गड्डी लेके जा रहे हैं जस्सी वाली गड्डी, देखिए की प्रॉब्लम है तेरी? कोई प्रॉब्लम नहीं है मेरी गड्डी लेके जा रहे हैं, बट पता नहीं क्यों। सो अपनी अगले दो दिन की राइड जीप, इट्स गोना बी फन बडी। आ क्या जा फन होया भी, किसी तरह चलो यार, बस चलते हैं, और तो क्या ही करना था। मैं तीन चार मैं सो के भी उठ लिया, मैं इतना वेला मैं पैरों के नो नु हाथों के नो नु भी काट लिया। सो आज जा रहे हैं साथ जतिन भी आफ्टर सो लॉन्ग। रेडी ब्रो? एक्साइटेड? तीन पगा मेन बननी पी, सो पहली दो लोट नहीं आई फिर। चलो चलिए, हाँ जी। सो सब तो पहला अपना प्लान हैगा है हैरिसन हॉट स्प्रिंग जाने का, जो कि इतों तीन या साढ़े तीन घंटे की ड्राइव है। तो राइट नौ साढ़े दस बज चुके हैं, तो बस गैस रीफ्यूल करा के आप फटाफट निकलते हैं। अगे का रूट थानू नाल दी नाल है ना दसी जाऊंगे। जी बकवास गल है भी मैंने ड्राइव करनी पैनी, हूँ आप वॉलमार्ट से कुछ खाण पीण लई या रास्ते लई समान समून ले लेंगे। हाँ जतिन, कि चिप्स कुरकरे खाने पसंद करूँगा? बिल्ली दे तो इन्हें लेने तो अजे ट्रिप शुरू होया नहीं, भुख पैर लग गई साले, अजे कलोना भी नहीं निकले शॉपलिफ्ट। So how was it, Jatin? Yummy, yummy. Pretty good. Mm-hmm. Oh, badhiya hai. Badhiya chalo re. Tanu ki mil gaya assi. Quality kind hai. Ha. Quality kind hai. Koi nahi, tu kha le assi. That's good. Okay, let's go now. So it's time for me to go on rest. All on you, Jatin bro. Ha. Drive well. Tap rakha. On hai? Acha. Mera gaddi nahi on hai, nu karni aa rahi, chala lunga. ਸਾਨੂੰ ਕਲੋਨਾ ਤੋਂ ਤੁਰੇ ਹੋਏ ਆਲਮੋਸਟ ਘੰਟਾ ਡੇਢ ਘੰਟਾ ਹੋ ਚੁੱਕਾ ਹੈ, ਅਤੇ ਹੁਣ ਕਾਫੀ ਬ੍ਰੇਕ। ਅਤੇ ਇੱਕ ਥੋੜ੍ਹੀ ਬੈਡ ਨਿਊਜ਼ ਇਹ ਹੈ ਵੀ ਹੈਰੀਸਨ ਹੌਟ ਸਪ੍ਰਿੰਗ ਅੱਜ ਬੁੱਕਡ ਹੈ, ਅਤੇ ਜੱਸੀ ਮੈਨੂੰ ਕਹਿੰਦਾ ਸੀਗਾ ਵੀ ਬੁਕਿੰਗ ਦੀ ਕੋਈ ਲੋੜ ਨਹੀਂ ਹੈਗੀ, ਬਟ ਮੈਂ ਅਤੇ ਹੁਣ ਹੌਟ ਸਪ੍ਰਿੰਗ ਦਾ ਪਲਾਨ ਥੋੜ੍ਹਾ ਜਿਹਾ ਪੋਸਟਪੋਨ ਹੋ ਚੁੱਕਿਆ, ਆਪਾਂ ਕੱਲ੍ਹ ਕਰੂੰਗੇ। ਮੈਂ ਚੱਪਲਾਂ ਜੀ ਆਇਆ ਜਤਿਨ, ਅਤੇ ਜਤਿਨ ਨੂੰ ਆਇਆ ਸੀਗਾ ਵੀ ਇੱਥੇ ਜਾ ਕੇ ਹੌਟ ਸਪ੍ਰਿੰਗ ਨਹਾਉਂਗੇ, ਪਹਿਲਾਂ ਇਹ ਜੀ ਕੱਪੜੇ ਜਾ ਗਿਆ, ਬਟ ਐਨੀਵੇਜ਼ ਕਾਫੀ ਪੀਂਦੇ ਆ। ਸੋ ਹੌਟ ਸਪ੍ਰਿੰਗ ਦਾ ਕੱਲ੍ਹ ਕਰਦੇ ਹਾਂ ਅਸੀਂ, ਹੁਣ ਦੇਖਦੇ ਹਾਂ ਆਪਾਂ। ਸਭ ਤੋਂ ਪਹਿਲਾਂ ਹੁਣ ਸਰੀ ਪੈਨ ਕੂਵਰੇ ਚੱਲਦੇ ਹਾਂ, ਅਤੇ ਫਿਰ ਦੇਖਦੇ ਹਾਂ ਬਾਕੀ। ਸੋ ਲਾਸਟ ਟਾਈਮ ਵੀ ਜਦੋਂ ਇੱਥੇ ਫਲੱਡ ਆਇਆ ਸੀਗਾ, ਇਹ ਸਾਰਾ ਟੁੱਟ ਗਿਆ ਸੀਗਾ, ਅਤੇ ਦੁਬਾਰਾ ਹੁਣ ਕੰਸਟਰਕਸ਼ਨ ਚੱਲ ਰਹੀ ਹੈ, ਸੋ ਤਾਂ ਕਰਕੇ ਇਹਨਾਂ ਨੇ ਸਿੰਗਲ ਲੇਨ ਕੀਤੀ ਹੋਈ ਹੈ। चार घंटे की ड्राइव तो बाद पहुंच चुके हैं वैनकूवर, तो सब तो पहला असं आए हैं कैपिलेनो सस्पेंशन ब्रिज, तो
ਮੇਰੀ ਇਹ ਕਾਫੀ ਟਾਈਮ ਤੋਂ ਲਿਸਟ 'ਚ ਸੀਗਾ ਕਿ ਆਪਾਂ ਜ਼ਰੂਰ ਦੇਖਣਾ ਹੈ, ਸੋ ਫਾਈਨਲੀ ਅੱਜ ਆਪਾਂ ਚੱਲਦੇ ਹਾਂ ਨਾ। ਅਤੇ ਇੱਥੇ ਥੋੜ੍ਹੀ ਥੋੜ੍ਹੀ ਠੰਡ ਹੈਗੀ ਹੈ, ਸੋ ਇਸ ਕਰਕੇ ਜੈਕਟ ਪਾ ਲਈ। ਸੁੱਸੂ ਆ ਗਿਆ ਯਾਰ, ਮੈਨੂੰ ਸੁੱਸੂ ਦੀ ਪ੍ਰੋਬਲਮ, ਲੀਕੇਜ ਇਹਦੀ ਹੈ ਨਾ ਯਾਰ ਬਸ। ਅਤੇ ਜਤਿਨ ਹੋਕੇ ਦਾ ਤਿਆਰ ਹੈਰੀਸਨ ਹੌਟ ਸਪ੍ਰਿੰਗ ਲਈ ਆਇਆ ਸੀਗਾ, ਬਟ ਬੂਟ ਪਾਉਣੇ ਪੈਣੇ ਫਿਰ। ਯਾਰ ਚੱਲ ਕੋਈ ਨਹੀਂ, ਨਾ ਕੇ ਆਇਆ ਸੀਗਾ ਸਵੇਰੇ। ਹੋਰ $60 ਪਰ ਪਰਸਨ ਟਿਕਟ ਹੈ ਇੱਥੇ ਅਡਲਟ ਦੀ। ਇਹ ਵੈਸੇ ਬ੍ਰਿਜ ਤਾਂ ਬਣਿਆ ਤਾਂ ਵੀ ਇਹ ਸਾਡੇ ਦੂਏ ਪਹਾੜ ਤੇ ਜਾ ਸਕਣ। ਪਰ ਜਦੋਂ ਤੁਸੀਂ ਵਾਕ ਕਰਦੇ ਹੋ ਨਾ ਇਹ ਹਿੱਲ ਰਿਹਾ ਹੈ, ਸੋ ਦੈਟਸ ਵਾਈ ਇਟਸ ਕਾਲਡ ਸਸਪੈਂਸ਼ਨ ਬ੍ਰਿਜ। ਸੋ ਉਹ ਮੇਰੇ ਪਿੱਛੇ ਬ੍ਰਿਜ ਹੈ, ਸੋ ਆਪਾਂ ਆਲਮੋਸਟ ਐਂਡ ਤੱਕ ਆ ਚੁੱਕੇ ਹਾਂ। ਸੋ ਇਹ ਸੀਗਾ ਜਿਹੜਾ ਮੇਨ ਸਸਪੈਂਸ਼ਨ ਬ੍ਰਿਜ ਹੈ। ਇਹ ਆ ਦੀ ਗ੍ਰੇਟ ਹੋਨ ਡਾਊਲ, ਉਹਦੇ ਜਿਹਾ ਦੋ ਸਿੰਘ ਜਿਹਾ ਹੈ ਨਾ ਉੱਪਰ ਉਹਦੇ ਜਿਹੜੇ ਯਾਰ। ਓਕੇ, ਸੋ ਬੇਸਿਕਲੀ ਇਹ ਪਲੇਸ ਨੇਚਰ ਲਵਰਸ ਲਈ ਬਹੁਤ ਵਧੀਆ ਹੈ, ਜਿਵੇਂ ਹਰ ਹਰ ਜਗ੍ਹਾ ਤੁਸੀਂ ਦੇਖ ਰਹੇ ਹੋ ਗ੍ਰੀਨਰੀ ਬਹੁਤ ਹੈ ਨਾ। ਇੱਥੇ ਪੇੜ ਵੀ ਬਹੁਤ ਲੰਬੇ ਲੰਬੇ ਨੇ, ਇੱਕ ਤਾਂ ਚੜ੍ਹਾ ਚੜ੍ਹਾ ਮਾਰਦੇ ਯਾਰ। ਓ ਇੱਥੇ ਤਾਂ ਹੁਸਨ ਵੀ ਬਹੁਤ ਹੈ। ਉਹ ਜਤਿਨ ਜੱਸੀ ਦਾ ਹੱਥ ਫੜ ਕੇ ਰੱਖੀ ਖੋਣਾ ਜਾਵੇ। ਸੋ ਇਹ ਹੁਣ ਇੱਕ ਬ੍ਰਿਜ ਨਾਲ ਬ੍ਰਿਜ ਹੈ ਨਾ ਕਨੈਕਟਡ ਨੇ, ਸੋ ਇੱਦਾਂ ਲਾਈਕ ਪਿੱਛੇ ਸੀ ਉਹ ਬ੍ਰਿਜਿਸ ਤੋਂ ਆਏ ਐਂਡ ਦੈਨ ਕਨੈਕਟਡ ਇਹ ਕਨੈਕਟਡ। ਸੋ ਇਹ ਲਾਈਕ ਛੋਟੇ ਛੋਟੇ ਬ੍ਰਿਜਿਸ ਨੇ ਜੋ ਕਿ ਇਹ ਇੱਕ ਲੰਬੇ ਲੰਬੇ ਪੇੜਾਂ ਤੋਂ ਕਨੈਕਟਡ ਹੋਏ ਨੇ, ਵਿਚ ਇਜ਼ ਨਾਈਸ। ਸੋ ਇੱਥੇ ਇੱਕ ਨਾਲ ਹੀ ਇਹ ਇਹਦੇ ਵਿੱਚ ਇੱਕ ਸ਼ੋਪ ਵੀ ਹੈ। ਕੀ ਲੈ ਰਿਹਾ ਜਤਿਨ ਫਿਰ, ਕੀ ਗਿਫਟ ਕਰ ਰਿਹਾ ਮੈਨੂੰ? ਇੱਕ ਡੋਗ ਦੂਸਰੇ ਡੋਗ ਨੂੰ, ਫੌਕਸ ਹੈ ਨਾ ਵੈਸੇ, ਪਿਓਰ ਗੋਲਡ ਹੈ। ਅੱਛਾ, ਅੰਦਰ ਗੋਲਡ ਹੈ ਇਹ? ਪੁੱਦੂ ਕਰਦੇ, ਮੈਂ ਇੱਕ ਯੂਟਿਊਬ 'ਤੇ ਵੀਡੀਓ ਦੇਖੀ ਸੀ। ਸੋ ਇਹ ਹੁਣ ਕਾਫੀ ਨੈਰੋ ਇੱਕ ਬ੍ਰਿਜ ਹੈ, ਅਤੇ ਨੀਚੇ ਅਤੇ ਨੀਚੇ ਇਹ ਕਾਫੀ ਡੂੰਘਾਈ ਹੈ। ਸੋ ਇਹ ਲੱਕੜ ਦਾ ਬਣਿਆ, ਸਸਪੈਂਸ਼ਨ ਨਹੀਂ ਹੈ, ਬਟ ਇਟਸ ਨਾਈਸ। ਸੋ ਪਹਿਲਾਂ ਤਾਂ ਉਹ ਇੱਥੇ ਜਾ ਕੇ ਆਏ ਆ, ਉੱਥੇ ਘੁੰਮ ਕੇ ਆਏ। ਸੋ ਹੁਣ ਇਹ ਇੱਕ ਹੋਰ ਵੇ ਹੈ। ਸੋ ਬੇਸਿਕਲੀ ਉੱਪਰ ਪਹਾੜ ਹੈ ਅਤੇ ਇਹਨੀ ਸਾਈਡ 'ਤੇ ਬਸ ਕਲਿਫ ਦੇ ਨਾਲ ਨਾਲ ਬਣਾਇਆ ਹੋਇਆ ਤੁਰਨ ਨੂੰ। ਤਾਂ ਹੀ ਕਹਿੰਦਾ ਤੈਨੂੰ ਲੈ ਕੇ ਨਹੀਂ ਆਉਣਾ ਚਾਹੀਦਾ ਨਾਲ। ਹਾਂਜੀ, ਸੋ ਇਹ ਸੀਗਾ ਕੈਪੀਲੈਨੋ ਸਸਪੈਂਸ਼ਨ ਬ੍ਰਿਜ ਪਾਰਕ, ਅਤੇ ਘੰਟੇ 'ਚ ਅਸੀਂ ਸਾਰਾ ਘੁੰਮ ਲਏ। ਚਲੋ ਐਨੀਵੇਜ਼ ਹੁਣ ਕੁਝ ਖਾਣ ਪੀਣ ਚੱਲਦੇ ਹਾਂ। ਕਿਵੇਂ ਲੱਗਿਆ ਤੈਨੂੰ ਕੈਪੀਲੈਨੋ ਸਸਪੈਂਸ਼ਨ ਬ੍ਰਿਜ ਪਾਰਕ? ਦੇਖੋ ਯਾਰ, $60 ਦੇ ਗਏ, ਕੋਈ ਫਾਇਦਾ ਹੈ ਨਹੀਂ। ਨੋਟ ਵਰਥ ਇਟ, $60 ਦੇ ਵਰਥ ਇਟ ਨਹੀਂ। ਡਿਸਕਲੇਮਰ ਆਇਆ ਨਾ ਜਿਵੇਂ ਕੁਝ ਕਹਿੰਦਾ ਤੇ ਇਹਨਾਂ ਦੇ ਮੂਰੀ ਲੱਗੇ ਹੋਇਆ ਪਿੱਛੇ, ਟਿਕਟ ਟਿਕਟ ਕਾਊਂਟਰ ਇਹਨਾਂ ਦੇ, ਉਹ ਵਰਥ ਇਟ ਵੀ ਹੈ। ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਨਿਊ ਇੰਡੀਅਨ ਬਫੇ, ਜੋ ਕਿ ਆਪਾਂ ਲਾਸਟ ਟਾਈਮ ਵੀ ਆਏ ਸੀਗੇ। ਜੇ ਤੁਸੀਂ ਲਾਸਟ ਟਾਈਮ ਵਲੌਗ ਦੇਖੇ ਹੋਗੇ ਆਪਣੇ ਵੈਨਕੂਵਰ ਵਾਲੇ, ਪੂਰਾ ਸਿਰਾ ਫੂਡ ਹੁੰਦਾ ਇਹਨਾਂ ਦਾ। ਸੋ ਇਸ ਕਰਕੇ ਵੀ ਇਸ ਵਾਰ ਵੀ ਆਪਾਂ ਇੱਥੇ ਆਏ ਹਾਂ। ਰਿਮੈਂਬਰ ਜੱਸੀ, ਪਿਛਲੀ ਵਾਰ ਕਿੰਨਾ ਖਾਇਆ ਸੀਗਾ? ਓਏ ਯਾਰ, ਐਡਾ ਸਟੈਕ ਲਾਤਾ ਸੀ ਪਲੇਟਾਂ ਮੇਰੇ ਦਾ। ਖਿੱਚ ਕੇ ਜਤਿਨ, ਹਾਂ ਥੋੜ੍ਹਾ ਥੋੜ੍ਹਾ ਖਾ ਲਈ ਮੈਂ, ਟੇਸਟ ਥੋੜ੍ਹਾ ਥੋੜ੍ਹਾ ਕਿਉਂ ਖਿੱਚ ਕੇ। ਸੋ ਇਹ ਇਹਨਾਂ ਦਾ ਐਪੀਟਾਈਜ਼ਰ, ਹਾਊਜ਼ ਇਟ ਜਤਿਨ? ਚੜ੍ਹਨੀ ਕਿੱਥੇ ਸੀਗੀ ਯਾਰ? ਜੱਸੀ ਹੌਲੀ ਜੀ, ਤੂੰ ਤਾਂ ਅੱਧੇ ਹਿੜਨ ਲੱਗਿਆ ਪੂਰੇ। ਇੱਥੇ ਰੂਲ ਇਹ ਹੈ ਵੀ ਤੁਸੀਂ ਇੱਕ ਪਲੇਟ ਯੂਜ਼ ਕਰਕੇ ਸਾਈਡ 'ਤੇ ਰੱਖ ਦਿਉ ਅਤੇ ਨਵੀਂ ਪਲੇਟ ਨਾਲ ਫਿਰ ਸ਼ੁਰੂਆਤ ਕਰੋ। ਚੱਲੀਏ ਫਿਰ ਸੈਕਿੰਡ ਰਾਊਂਡ, ਪੈਦਲ ਜੱਸੀ ਦਾ ਤੀਸਰਾ ਰਾਊਂਡ ਸ਼ੁਰੂ ਹੋ ਚੁੱਕਿਆ ਹੈ। ਸੋ ਇਹ ਚੌਥਾ ਐਂਡ ਫਾਈਨਲ ਰਾਊਂਡ, ਤੇਰਾ ਛੇਵਾਂ ਹੋ ਗਿਆ, 6 ਰਾਊਂਡ। ਕਿਵੇਂ ਰਿਹਾ ਜੱਸੀ? ਆਪੋਜ਼ਿਟ ਪੈਸਾ ਵਸੂਲ, ਓਏ ਹੋਏ, ਤੁਰਿਆ ਨਹੀਂ ਜਾਂਦਾ ਇਹ ਬਫੇ ਦੇ ਚੱਕਰ ਆ ਜਾ ਰਹੇ, ਪੂਰਾ ਤਿੰਨ ਢਿੱਡ ਤੁਰ ਲਿਆ। ਇਹ ਬੰਦਾ ਉਹ ਹੈ ਜਿਹਨੇ ਸਵੀਡਿਸ਼ ਦੇ ਵੀ 2 ਰਾਊਂਡ ਲਾਏ ਨੇ। ਸੋ ਹੁਣ ਸਾਡਾ ਪਲਾਨ ਹੈਗਾ ਇਹ ਸੀ ਬਸ 'ਤੇ ਜਾਣ ਦਾ, ਜੋ ਕਿ ਨੌਰਥ ਵੈਨਕੂਵਰ 'ਚ ਹੈ, ਅਤੇ ਗੱਡੀ ਚਲਾਉਣ ਦੀ ਵਾਰੀ ਫਿਰ ਮੇਰੀ ਆ ਗਈ। ਸੋ ਇਹ ਮੇਰੇ ਪਿੱਛੇ ਹੈਗਾ ਵਾਟਰ ਫਰੰਟ ਸਟੇਸ਼ਨ, ਜੋ ਕਿ ਵੈਨਕੂਵਰ 'ਚ ਹੈ। ਸੋ ਇੱਥੋਂ ਅਸੀਂ ਏਅਰਬੱਸ ਫੜ ਕੇ ਨੌਰਥ ਵੈਨਕੂਵਰ ਜਾਊਂਗੇ, ਅਤੇ ਉੱਥੇ ਇੱਕ ਬਹੁਤ ਅੱਛੀ ਮਾਰਕੀਟ ਹੈ ਨਾ, ਉਹ ਘੁੰਮੂਗੇ, ਅਤੇ ਗੱਡੀ ਆਪਾਂ ਇੱਥੇ ਪਾਰਕਿੰਗ ਚਲਾਤੀ ਹੈ, ਅਤੇ ਉਹ ਪੁਲ ਦੇ ਰਾਹੀਂ ਹੈ ਨਾ ਉੱਥੇ ਸਟੇਸ਼ਨ 'ਤੇ ਜਾ ਕੇ ਟਿਕਟਾਂ ਵਗੈਰਾ ਲੈ ਕੇ। ਸੋ ਹੁਣ ਆਪਾਂ ਚੱਲਦੇ ਹਾਂ। ਸੋ ਇਹ ਹੈਗਾ ਵੈਨਕੂਵਰ ਦਾ ਡਾਊਨ ਟਾਊਨ। ਆਓ, ਸੋ ਇਹ ਹੋ ਗਈ ਆਪਣੀ ਸੀ ਬੱਸ ਦੀ ਟਿਕਟ, ਸੋ ਵਿਚ ਇਜ਼ $10 ਪਰ ਪਰਸਨ। ਇੱਥੇ ਲਾਈਕ ਕਿਸ਼ਤੀ ਤਰ੍ਹਾਂ ਹੈ, ਪਰ ਅੰਦਰ ਸਾਰੀ ਸੀਟਿੰਗ ਲਈ ਪ੍ਰੋਪਰ ਬੱਸ ਦੀ ਤਰ੍ਹਾਂ ਹੀ ਆ। ਸੋ ਇਹ ਹੈ ਪਿੱਛੇ ਵੈਨਕੂਵਰ, ਅਤੇ ਆਪਾਂ ਇਸ ਟਾਈਮ ਬੱਸ 'ਚ ਬੈਠੇ ਹਾਂ ਜੋ ਕਿ ਸੀ ਬੱਸ ਹੈ, ਐਂਡ ਵੀ ਆਰ ਗੋਇੰਗ ਟੂ ਨੌਰਥ ਵੈਨਕੂਵਰ ਨਾਓ। ਸੋ ਇੱਥੇ ਆਸ਼ਕਾ ਨੇ ਆਪਣੇ ਨਾਮ ਦੇ ਤਾਲੇ ਲਾਏ ਹੋਏ ਨੇ, ਸਤਪਾਲ, ਅਮਨਦੀਪ, ਕੁਲਦੀਪ। ਸੋ ਰਾਈਟ ਨਾਓ ਵੀ ਆਰ ਸਿਟਿੰਗ ਏਅਰ ਨੌਰਥ ਵੈਨਕੂਵਰ ਐਂਡ ਲੁੱਕ ਐਟ ਦਿਸ ਵਿਊ। ਇਹ ਸਾਰਾ ਵੈਨਕੂਵਰ ਹੈ, ਅਤੇ ਅਸੀਂ ਨੌਰਥ ਵੈਨਕੂਵਰ 'ਚ ਬੈਠੇ ਹਾਂ। ਸਾਰਾ ਵੈਨਕੂਵਰ ਲਾਈਕ ਤੁਹਾਡੀ ਅੱਖਾਂ ਦੇ ਮੂਹਰੇ ਹੈ, ਅਤੇ ਇੱਥੇ ਬੜੀ ਸ਼ਾਂਤੀ ਹੈ ਨਾ, ਅਤੇ ਇੱਥੇ ਲਾਈਕ ਇੱਦਾਂ ਦੇ ਸਟੂਲ ਬਣੇ ਹੋਏ ਨੇ, ਤੁਸੀਂ ਆਰਾਮ 'ਤੇ ਬਹਿ ਕੇ ਵਿਊ ਦਾ ਨਜ਼ਾਰਾ ਲੈ ਸਕਦੇ ਹੋ। ਹਾਂਜੀ, ਸੋ ਇਹ ਸੀਗਾ ਨੌਰਥ ਵੈਨਕੂਵਰ ਸੀ ਬੱਸ ਦੇ ਥਰੂ, ਵਿਚ ਵਾਜ਼ ਅਮੇਜ਼ਿੰਗ। ਅਤੇ ਸ਼ਹਿਰ ਤਾਂ ਆਲਮੋਸਟ ਬੰਦ ਹੋ ਗਿਆ ਸੀਗਾ, ਕਿਉਂਕਿ ਛੋਟਾ ਸ਼ਹਿਰ ਸੀਗਾ,
ਤੇ ਉੱਥੋਂ ਦਾ ਜਿਹੜਾ ਵੈਨਕੂਵਰ ਦਾ ਵਿਊ ਸੀਗਾ ਇਟ ਵਾਸ ਵਰਥ ਇਟ। ਸਾਨੂੰ ਸਾਡੇ ਹੋਟਲ ਦੀ ਤਰਫ ਤੋਂ ਕਾਲ ਆਈ ਕਿ ਤੁਹਾਨੂੰ ਚੈੱਕ ਇਨ ਕਰਨਾ ਪੈਣਾ 12 ਵਜੇ ਤੋਂ ਪਹਿਲਾਂ, ਤੇ ਅਸੀਂ ਸੋਚਿਆ ਜੀ ਅਸੀਂ ਸਰੀ ਚਲੇ ਗਏ ਸਭ ਤੋਂ ਪਹਿਲਾਂ, ਹੈ ਨਾ, ਫਿਰ ਅਸੀਂ ਲੇਟ ਹੋ ਜਾਣਾ। ਸੋ ਅਸੀਂ ਆ ਚੁੱਕੇ ਹਾਂ ਹੁਣ ਐਗਜੀਕਿਊਟਿਵ ਪਲਾਜ਼ਾ ਹੋਟਲ, ਜੋ ਕਿ ਐਜ਼ ਆਈ ਸੈਡ ਅਸੀਂ ਪ੍ਰੀ ਬੁਕਿੰਗ ਕਰਾ ਕੇ ਆਏ ਸੀਗੇ, ਤੇ ਉਸ ਤੋਂ ਬਾਅਦ ਆਪਾਂ ਮੇ ਬੀ ਸਰੀ ਜਾਊਂਗੇ, ਹੈ ਨਾ। ਚਲੋ ਚਲੋ ਗਾਇਸ, ਹੋਟਲ ਤਾਂ ਆਲੀਸ਼ਾਨ ਹੋਏ। ਚਲੋ ਫਲੂਤਾ ਰਾਈਟ। ਚੀਅਰਸ ਬ੍ਰੋ। ਲੱਛੇ ਆ ਚੋ ਲੱਛੇ। ਹਾਂਜੀ, ਸੋ ਹੋਟਲ 'ਚ ਚੈੱਕ ਇਨ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਰੋਇਲ ਪਾਨ ਦੇ, ਅਤੇ ਇੱਥੇ ਦਾ ਫਲੂਦਾ ਬਹੁਤ ਫੇਮਸ ਹੈ। ਅਤੇ ਜਤਿਨ ਕਹਿੰਦਾ ਕਿ ਮੈਂ ਟਾਇਰਡ ਹੋ ਚੁੱਕਿਆ, ਹੈ ਨਾ, ਅਤੇ ਉਹ ਕਹਿੰਦਾ ਮੈਂ ਹੋਟਲ 'ਚ ਸੋ ਜੂੰਗਾ। ਸੋ ਮੈਂ ਅਤੇ ਜੱਸੀ, ਕਿਵੇਂ ਲੱਗ ਰਿਹਾ ਬਰੋ ਫਲੂਦਾ? ਠੰਡ ਠੰਡ 'ਚ ਹੋਰ ਠੰਡਾ ਬਲਾਦਾ, ਮਜ਼ਾ ਆ ਗਿਆ। ਗਲਾ ਖਰਾਬ ਹੈ ਤਾਂ ਵੀ ਨਹੀਂ ਹਟਦਾ। ਸੋ ਹੁਣ ਦੇਖਦੇ ਆਪਾਂ ਸਰੀ ਸ਼ਹਿਰ ਥੋੜ੍ਹਾ ਜਿਹਾ ਘੁੰਮਦੇ ਹਾਂ, ਅਤੇ ਰਾਤ ਦੇ ਆਈ ਥਿੰਕ 11:30 ਵੱਜ ਚੁੱਕੇ ਨੇ, ਅਤੇ ਦਿਨ ਦਾ ਆਲਮੋਸਟ ਐਂਡ ਹੋਣੇ ਵਾਲਾ। ਅਤੇ ਅੱਜ ਰਾਤ ਆਪਾਂ ਇੱਥੇ ਹੀ ਰੁਕ ਰਹੇ ਹਾਂ ਕੋਕੇਟਲਮ 'ਚ, ਅਤੇ ਕੱਲ੍ਹ ਦਾ ਦਿਨ ਵੀ ਬਹੁਤ ਵਧੀਆ ਰਹੂੰਗਾ। ਹਾਂਜੀ, ਸੋ ਸਰੀ ਫਲੂਦਾ ਖਾਣ ਤੋਂ ਬਾਅਦ ਅਸੀਂ ਸੋਚਿਆ ਵੀ ਅਸੀਂ ਬਹੁਤ ਜ਼ਿਆਦਾ ਟਾਇਰਡ ਹੋ ਚੁੱਕੇ ਹਾਂ, ਸੋ ਜਸਟ ਆਪਾਂ ਆਪਣੇ ਹੋਟਲ 'ਚ ਵਾਪਸ ਆ ਚੁੱਕੇ ਹਾਂ। ਸੋ ਰਾਈਟ ਨਾਓ ਵੀ ਇਨ ਦਾ ਪਾਰਕਿੰਗ, ਅਤੇ ਜਤਿਨ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਉਹ ਉੱਤੇ ਸੋ ਰਿਹਾ ਹੈ, ਤੋ ਅਸੀਂ ਵੀ ਸੋਚਿਆ ਵੀ ਆਪਾਂ ਸੋਏ ਜਾਂਦੇ ਹਾਂ, ਇਹ ਵੀ ਕਾਫੀ ਨੀਂਦ 'ਚ ਹੈ। ਮੈਂ ਕਾਫੀ ਨੀਂਦ 'ਚ ਹੈਗੇ ਹੁਣ, ਆਪਾਂ ਹੁਣ ਸੋਂਦੇ ਹਾਂ ਜਾ ਕੇ, ਕਿਉਂਕਿ ਕੱਲ੍ਹ ਦਾ ਵੀ ਦਿਨ ਹੈਗਾ ਜੀ ਆਪਣੇ ਕੋਲ, ਅਤੇ ਕੱਲ੍ਹ ਨੂੰ ਅਸੀਂ ਰਾਤ ਨੂੰ ਡਰਾਈਵ ਕਰਕੇ ਕਲੋਨਾ ਵੀ ਵਾਪਸ ਜਾਣਾ। ਸੋ ਅੱਜ ਤਾਂ ਵਲੋਗ ਦਾ ਫਿਰ ਇੱਥੇ ਐਂਡ ਕਰਦੇ ਹਾਂ, ਅਤੇ ਮੇਰਾ ਗਲਾ ਥੋੜ੍ਹਾ ਖਰਾਬ ਚੱਲ ਰਿਹਾ, ਸੋ ਤਾਂ ਕਰਕੇ ਥੋੜ੍ਹੀ ਆਵਾਜ਼ ਦਬੀ ਦਬੀ ਹੋਈ ਆ। ਇਹ ਬਣੇ ਰਹੋ ਨੈਕਸਟ ਵਲੋਗ ਲਈ, ਇਹ ਤੋਂ ਬਾਅਦ ਅਗਲਾ ਵਲੋਗ ਆ ਰਿਹਾ ਕੱਲ੍ਹ ਦੇ ਦਿਨ ਦਾ। ਉਮੀਦ ਕਰਦਾ ਤੁਹਾਨੂੰ ਇਹ ਵਲੋਗ ਵਧੀਆ ਲੱਗਿਆ ਹੋਊਗਾ, ਜੇ ਵਧੀਆ ਲੱਗੇ ਤਾਂ ਪਲੀਜ਼ ਯਾਰ ਨੀਚੇ ਲਾਈਕ, ਹੈ ਨਾ, ਅਤੇ ਕਮੈਂਟ ਜ਼ਰੂਰ ਕਰਕੇ ਜਾਇਓ, ਅਤੇ ਜੇ ਸਬਸਕ੍ਰਾਈਬ ਤੁਸੀਂ ਨਹੀਂ ਕੀਤਾ ਚੈਨਲ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਯਾਰ। ਅਤੇ ਥੈਂਕ ਯੂ ਸੋ ਮਚ ਇੱਥੇ ਤੱਕ ਦੇਖਣ ਲਈ। ਗੁੱਡ ਨਾਈਟ, ਹਸਤਲਾ ਵਿਸਤਾ।